ਜਵਾਨੋਂ, ਸਾਦਾ ਜ਼ਿੰਦਗੀ ਆਸਾਨ ਹੋਤੀ ਹੈ। ਯੇ ਜੋ ਜ਼ੇਬੋ ਜ਼ੀਨਤ ਵਾਲੀ ਜ਼ਿੰਦਗੀ ਹੈ, ਯੇ ਮੁਸ਼ਕਿਲ ਬੜੀ ਹੈ। ਆਪ ਯਕੀਨ ਕਰੇ, ਜਿਨ ਲੋਗੋ ਨੇ ਕੱਪੜੇ ਪਹਿਨਣੇ ਹੈ ਨਾ ਪਰਦੇ ਕੇ ਲੀਏ, ਵੋ ਬੜੇ ਸੌਖੇ ਹੈ, ਜੋ ਵੀ ਮਿਲ ਗਿਆ ਪਹਿਨ ਲਿਆ। ਔਰ ਜਿਨ੍ਹਾਂ ਨੇ ਦਿਖਾਣੇ ਕੇ ਲੀਏ ਪਹਿਨਣੇ, ਵੋ ਬੜੀ ਮੁਸੀਬਤ ਹੈ ਕਿ ਯਾਰ ਮੈਨੇ ਇਤਨਾ ਮਹਿੰਗਾ ਜੋੜਾ ਪਹਿਨਾ, ਕਿਸੀ ਨੇ ਤਾਰੀਫ ਹੀ ਨਹੀਂ ਕੀ। ਕੋਈ ਤਾਰੀਫ ਕਰਦੇ ਤੋ ਫਿਰ ਕਹਤੇ ਦੇਖਾ ਨਾ ਆਂਖੇ ਚੁੰਧਿਆ ਗਈ ਨਾ ਦੇਖ ਕੇ, ਔਰ ਨਾ ਕਰੇ ਤੋ ਕਹਤੇ ਜਲ ਹੀ ਗਿਆ ਪੂਰਾ, ਇੱਕ ਜੁਮਲਾ ਨਹੀਂ ਬੋਲ ਸਕਾ। ਕਿਉਂਕਿ ਮਿਜ਼ਾਜ ਹੈ ਨਾ, ਯਹਾਂ ਜੋ ਆਦਮੀ ਖੇਤ ਸੇ ਉੱਠ ਕੇ ਆਇਆ ਨਾ ਚਾਰਾ ਕਾਟਤਾ, ਉਸਕੋ ਜਹਾਂ ਵੀ ਮੌਕਾ ਮਿਲੇਗਾ ਉਸਨੇ ਬੈਠ ਜਾਣਾ, ਜੁਮਾ ਪੜ੍ਹਨਾ, ਨਿਕਲ ਜਾਣਾ। ਔਰ ਜਿਸ ਬੱਚੇ ਨੇ 4-5 ਹਜ਼ਾਰ ਬਾਲੋ ਵਾਲੋ ਕੋ ਦੀਆ ਨਾ, ਸੀਧੇ ਕਰਦੇ ਜ਼ਰਾ ਮੇਰੇ, ਉਹ ਬੜਾ ਪਰੇਸ਼ਾਨ ਹੈ ਕਿ ਮੈਨੇ ਇਤਨੀ ਮਿਹਨਤ ਕੀ ਹੈ, ਕਿਸੀ ਬੰਦੇ ਨੇ ਦੇਖਾ ਵੀ ਨਹੀਂ। ਸਾਦਾ ਜ਼ਿੰਦਗੀ ਆਸਾਨ ਹੋਤੀ ਹੈ, ਬੰਦਾ ਸੌਖਾ ਰਹਿਤਾ ਹੈ। ਔਰ ਜੋ ਤਕੱਲਫਾਤ ਵਾਲੀ ਜ਼ਿੰਦਗੀ ਹੈ, ਲੋਕ ਤਾਰੀਫ ਕਰੇ ਲੋਗੋ ਸੇ, ਕੁਝ ਮੁਸ਼ਕਿਲ ਹੈ।